ਗਗਨ ਦੇ ਟਰੈਕਟਰ ਦੀ ਕਾਫੀ ਟਾਈਮ ਤੋਂ ਬੈਟਰੀ ਖਰਾਬ ਹੋਈ ਪਈ ਸੀ। ਅੱਜ ਇਹਦੇ ਵਿੱਚ ਨਵੀਂ ਬੈਟਰੀ ਰਖਵਾ ਕੇ ਬਹੁਤ ਗੇੜੇ ਦਿੱਤੇ ਦੇਖੇ। ਸਵੇਰੇ ਉੱਠ ਕੇ ਅੱਜ ਮੌਸਮ ਦੇਖਿਆ, ਅੱਜ ਮੌਸਮ ਵਧੀਆ ਹੋਇਆ ਵਾ ਤਾਂ ਮੈਂ ਕਿਹਾ ਚੱਲ ਸ਼ੁਕਰ ਹੈ ਰੱਬਾ, ਕੱਲ ਤਾਂ ਗੁੱਸਾ ਹੀ ਕਰ ਗਿਆ। ਭੁੱਖ ਜੀ ਤਾਂ ਲੱਗੀ ਹੋਈ ਸੀ, ਮੈਂ ਸਬਜ਼ੀ ਗਰਮ ਕਰਕੇ ਖਾਧੀ ਫਿਰ ਰੋਟੀ। ਕਈ ਕਹਿੰਦੇ ਰੋਟੀ ਖਾਣ ਤੋਂ ਬਾਅਦ ਨਾਲ ਲੱਗਦੀ ਪਾਣੀ ਨਹੀਂ ਪੀਣਾ ਚਾਹੀਦਾ, ਪਰ ਮੈਂ ਜਦ ਤੱਕ ਪਾਣੀ ਨਾ ਪੀਵਾਂ ਨਾਲ ਮੈਨੂੰ ਤਾਂ ਸਵਾਦ ਹੀ ਨਹੀਂ ਆਉਂਦਾ ਰੋਟੀ ਖਾਣ ਦਾ। ਇੰਨੇ ਨੂੰ ਫਿਰ ਮੈਨੂੰ ਗਗਨ ਦਾ ਫੋਨ ਆ ਜਾਂਦਾ, ਕਹਿੰਦਾ ਮੈਂ ਪਿੰਡ ਤੋਂ ਨਿਕਲਿਆ ਹੋਇਆ, ਪੁਲ ਤੱਕ ਰਾਜਾ ਟਰੈਕਟਰ ਦਾ ਕੰਮ ਜਾ ਕਰਾ ਕੇ ਲੈ ਕੇ ਆਣਾ। ਮੈਂ ਕਿਹਾ ਆ ਗਿਆ। ਉਹ ਆਉਂਦਾ ਹੀ ਚੋਬਰ ਗਗਨ ਨਾਲ ਬਹਿ ਕੇ ਫਿਰ ਅਸੀਂ ਨਿਕਲ ਜੰਨੇ ਬੈਟਰੀ ਵਾਲੀ ਦੁਕਾਨ ਵੱਲ। ਅਸੀਂ ਆ ਕੇ ਤੇ ਮੰਡੀ ਦੇ ਮੂਹਰੇ ਵਾਲੀ ਦੁਕਾਨ ਵਿੱਚ ਅੰਕਲ ਕੋ ਤਾਂ ਬੈਟਰੀ ਬਹੁਤ ਤੀਆਂ। ਗਗਨ ਲੱਗ ਗਿਆ ਤਾਂ ਫਿਰ ਬੈਟਰੀ ਵਾਲਾ ਟਾਪਾ ਜਾ ਖੋਲਣ। ਅਸੀਂ ਪੁਰਾਣੀ ਬੈਟਰੀ ਅੰਦਰ ਰੱਖੀ ਤੇ ਅੰਦਰ ਤੋਂ ਨਵੀਂ ਚੱਕ ਕੇ ਫਿਰ ਰੱਖੀ ਟਰੈਕਟਰ ਦੇ ਵਿੱਚ। ਅੰਕਲ ਜੀ ਨੇ ਕਰਤੇ ਤੇ ਫਿਰ ਬੈਟਰੀ ਦੇ ਕਨੈਕਸ਼ਨ ਜੇ ਆ ਬੱਦਲ ਜੇ ਦੇਖੋ ਫਿਰ ਤੇ ਹੋਈ ਆ ਰਹੇ ਆ। ਟਰੈਕਟਰ ਦੀ ਲੁੱਕ ਦੇਖੋ ਕਿੰਨੀ ਘੈਂਟ ਆ ਰਹੀ ਨਾ, ਉੱਪਰ ਬੱਦਲ ਬੁੱਦਲ ਜੇ ਪੂਰਾ ਵਿਊ ਘੈਂਟ ਹੋਇਆ ਪਿਆ। ਕਰਾ ਕੇ ਟਰੈਕਟਰ ਦਾ ਕੰਮ ਜਾਂ ਫਿਰ ਖਿੱਚਦੇ ਸੀ ਪਿੰਡ ਵੱਲ ਨੂੰ। ਬਾਕੀ ਟਰੈਕਟਰ ਪਾ ਗੇੜੇ ਦੇਣ ਦਾ ਸਵਾਦ ਵੀ ਲੱਗੇ ਆਉਂਦਾ ਨਾ ਬਾਈ। ਅਸੀਂ ਜਾਂ ਨਹਿਰ ਕੋਲ ਨੂੰ ਪਹੁੰਚੇ, ਇੱਥੇ ਬਹੁਤ ਠੰਡੀ ਠੰਡੀ ਬਾਈ ਲੱਗੀ, ਠੰਡ ਲੱਗਣ ਲੱਗ ਗਈ ਬਹੁਤ। ਫਿਰ ਅਸੀਂ ਪਹੁੰਚ ਕੇ ਬੇਲੇ ਥੋੜਾ ਜਿਹਾ ਕੰਮ ਜ਼ਿਆਦਾ ਬੇਲੇ ਕੰਮ ਜਾਂ ਨਿਬੇੜਨ ਤੋਂ ਬਾਅਦ ਟਰੈਕਟਰ ਫਿਰ ਖਿੱਚ ਲੈਂਦੇ ਪਿੰਡ ਵੱਲ ਨੂੰ। ਮੈਨੂੰ ਰੱਬ ਫਿਰ ਤੇ ਗੁੱਸਾ ਜਿਹਾ ਹੁੰਦਾ ਲੱਗਦਾ, ਮੱਤਲ ਦੇਖੋ ਕਿੰਨੇ ਕਰਤੇ ਐ ਲੱਗਦਾ ਜੇ ਮੀਂਹ ਆਊਗਾ। ਫਿਰ ਮੋਟਰ ਤੇ ਪਹੁੰਚ ਕੇ ਬਾਈ ਨੇ ਖੋਲਿਆ ਕੁੰਡਾ, ਟਰੈਕਟਰ ਲਾਤਾ ਅੰਦਰ। ਟਰੈਕਟਰ ਬੈਠੇ ਪੈਰ ਸੁੰਨ ਹੋਏ ਤੇ ਛਾਲ ਮਾਰੀ, ਕਰੰਟ ਜਿਹਾ ਲੱਗਿਆ ਬਹੁਤ ਤੇਜ਼। ਇਹ ਵਿਚਾਰੇ ਖੁਸ਼ ਹੋਣ ਲੱਗੇ ਤੇ ਵੀ ਸਾਨੂੰ ਖੋਲੂਗਾ, ਕਹਿੰਦਾ ਹਜੇ ਟਾਈਮ ਨਹੀਂ ਤਾਂ ਖੋਲਣ। ਨਾਲੇ ਆਹ ਜਿਹੜਾ ਮਰੰਡੇ ਬੁਲਟ ਖੜਾ ਕੇ ਆਏ ਹੋਏ ਤੇ ਕੰਮ ਕਰਨ ਵਾਸਤੇ, ਇਹਦਾ ਵੀ ਕੰਮ ਹੋਗਾ ਤਾਂ ਡਨ। ਸਵੇਰੇ ਗਗਨ ਲਿਆਏ ਤਾਂ ਮਰੰਡੇ ਤੋਂ ਦੇਖੋ ਕਿੰਨਾ ਘੰਟਾ ਲੱਗ ਰਿਹਾ ਹੋਗਾ, ਇਹਦਾ ਸਾਰਾ ਕੰਮ ਕੰਪਲੀਟ। ਫਿਰ ਅਸੀਂ ਬੁਲਟ ਖਿੱਚ ਲੈਂਦੇ ਆ ਬੇਲੇ ਬਾਹਰ ਨੂੰ। ਰਸਤੇ ਸਾਨੂੰ ਆ ਬਾਈ ਜੇ ਮਿਲ ਜਾਂਦੇ ਆ, ਬਾਈਆਂ ਨਾਲ ਗੱਲਾਂ ਗੁੱਲਾਂ ਮਾਰਦੇ ਪਹੁੰਚ ਜਾਂਦੇ ਆ ਬੇਲੇ। ਮੋਹਿੰਦਰ ਕਾਲਜ ਦੇ ਵਿੱਚ ਤਾਂ ਮੈਂ ਕਿਹਾ ਆਜੋ ਬਾਹਰ, ਤੁਹਾਡਾ ਬਾਈ ਆਇਆ ਮਿਲ ਲਓ ਆ ਕੇ। ਬਸ ਬਾਈ ਮਾਰੀ ਜਾਂਦੇ ਇੱਥੇ ਖੜੇ ਵਾ ਗੱਲਾਂ ਬਾਤਾਂ ਜੀਆਂ। ਮੈਨੂੰ ਤਾਂ ਪਤਾ ਨਹੀਂ ਤਾਂ ਬੇਲੇ ਕਾਲਜ ਦੇ ਮੂਹਰੇ ਵਾਲਾ ਜਿਹੜਾ ਸਕੂਲ ਆ ਉੱਥੇ ਹੁੰਨੇ ਬੋਰਡ ਵਾਲੇ ਜਵਾਕਾਂ ਦੇ ਪੇਪਰ ਇੱਥੇ ਮਿਲਣੀਆਂ ਜੀ। ਕਰਨ ਤੋਂ ਬਾਅਦ ਬੁਲਟ ਖਿੱਚਦੇ ਨੇ ਚਮਕੌਰ ਸਾਹਿਬ ਵੱਲ ਨੂੰ। ਮੈਂ ਗਗਨੇ ਨੂੰ ਕਿਹਾ ਥਾਣੇਦਾਰ ਅੰਕਲ ਅੱਜ ਫਿਰ ਤੇ ਕੀ ਗੱਲ ਹੋ ਗਈ, ਇੱਥੇ ਬਹੁਤ ਇਕੱਠ ਹੋਇਆ ਵਾ ਤਾਂ ਅੱਜ ਫਿਰ। ਚਲੋ ਛੱਡੋ ਇਕੱਠ ਮੱਠ ਨੂੰ, ਫਿਰ ਸਾਨੂੰ ਭੁੱਖ ਜੀ ਲੱਗਿਆ ਸੀ। ਗਗਨਾ ਕਹਿੰਦਾ ਨਾਨ ਛੋਲੇ ਖਾਣ ਚੱਲਦੇ ਆ। ਸਾਨੂੰ ਕਿਹਾ ਸਾਡੀ ਕਿਸਮਤ ਖਰਾਬ ਆ, ਅਜੇ ਤਾਂ ਅਸੀਂ ਇੱਕ ਨਾਨ ਹੀ ਖਾਦਾ ਤਾਂ ਅਸੀਂ ਬਾਈ ਨੂੰ ਕਿਹਾ ਬਾਈ ਲਿਆਈ ਇੱਕ ਨਾਨ ਹੋਰ। ਬਾਈ ਕਹਿੰਦਾ ਖਤਮ ਹੋ ਗਏ। ਮੈਂ ਕਿਹਾ ਉੱਤੇ ਆਹ ਗੱਲ ਹੀ ਸੁਣ ਕੇ ਇੱਕ ਵਾਰ ਤਾਂ ਦਿਲ ਜਾ ਟੁੱਟ ਗਿਆ। ਫਿਰ ਮੈਂ ਗਗਨਾ ਨਿਕਲ ਜੰਨੇ ਹੌਟ ਵਿਲੀਅਮਸ ਦੇ। ਇੱਥੇ ਆ ਕੇ ਅਸੀਂ ਇੱਕ ਪੈਟੀ ਕਰਾਈ ਤੇ ਇੱਕ ਕੱਪ ਕੇਕ ਕਰਾਇਆ। ਆ ਨਹਿਰ ਦਾ ਵਿਊ ਜਿਹਾ ਦੇਖਦੇ ਖਾਦਾ ਇੱਥੇ ਕੱਪ ਕੇਕ ਤੇ ਪੈਟੀ। ਬਾਕੀ ਅਪ੍ਰੈਲ ਤੋਂ ਪਹਿਲਾਂ ਭਵਨ ਕੇ ਫੋਲੋ ਕਰਨੇ, ਫੋਲੋ ਜ਼ਰੂਰ ਕਰ ਲਿਓ। ਬਾਕੀ ਮਿਲਦੇ ਤੁਹਾਨੂੰ ਆਪਾਂ ਨੈਕਸਟ ਬਲੌਗ ਦੇ ਵਿੱਚ।